शोलों की लपक हैं तो भड़कते रहिए, आप शोलों की लपक हैं तो भड़कते रहिए, मैं तो एहसास हूँ सीने में उतर जाऊँ। सासरिया काल होता सड़ाओ थोड़ा की हाल चाल। ये पार्टी उन्हां लोकां दे लई है जिहड़े साडे भरा जिहड़े पहला कदे कैमरे दे सामने नहीं आए। जदों शुरू हुंदा शूट तां 6 बजे दा जी कॉल टाइम हुंदा तां ओह 4 5 बजे 3 बजे पहुंचदे ने, ते जदों अपना पैकअप हुंदा जे रात नूं 2 बजे हुंदा तां 4 बजे पहुंचदे घर। ठाई जून आ गई सोनिया ते नत्ती नू कमेटी तारनी, ओ मैं क्या तर दे रू बिल्लो राणिए पहला वेखनी तहसीलदारनी। दोस्तों फिल्म हिट होने के बाद तो सक्सेस पार्टियां दे बहुत देखी होनी है, लेकिन पंजाबी फिल्म खत्म होने के बाद एक एहो जी पार्टी हो रही है जो बहुत ही खास होने वाली है, ते साडे होस्ट भी इतने खड़े हैं सानू वेलकम करने लिए अवतार जी। एंड खास गल है इन्हों की पार्टी की कि अज रैपअप पार्टी है, शूट रैपअप हो चुका है, बहुत ही खुश है क्योंकि 24/7 काम करके 30 दिन काम करके 28 दिन 24/7 काम किया है एंड फिल्म रैपअप की, और रैपअप की अनोखी जी पार्टी हो रही है, बहुत सारे गेस्ट आने वाले हैं। अवतार जी की खास होने वाला है इस पार्टी? कुछ नहीं, इंजॉय करने जो मुंडे एक्चुअली की है ना जो अपने लाइट मैन होंगे ने जिहड़ा भी जिहड़ा हैगा तुहाडे टेक्नीशियनज ने है ना, लाइट वाले हो गए तुहाडे जां तुहाडे कॉस्ट्यूम वाले हो गए मुंडे जां तुहाडे स्पॉट वाइज हो गए है ना, जिहड़े ये साढ़े तो बहुत ज़्यादा काम करते हैं। एक्चुअली डायरेक्टर ने जो 9 बजे की शिफ्ट है वो 8:30 बजे चलिया जाएगा, बट वह जो 9 बजे की शिफ्ट है तो 7 बजे उत्थे पहुँच जाएगा। तो जदों एक बार पैकअप मैं बोलता डायरेक्टर होया असिस्टेंट डायरेक्टर हो आर्टिस्ट हो विद इन 15 मिनट उतों निकल जाना, उन्होंने लाइटा कट्ठिया करद उन्होंने कपड़े कट्टे करद उन्होंने कप कट्टे करद उन्होंने अप्रोक्सीमेट 2 घंटे एक्स्ट्रा लग जाए। तो उन्होंने वास्ते थोड़ा जहाँ एक एफर्ट किया करमजीत बाई ने एफर्ट किया भी हूँ जो सारा सिस्टम है ना अपना भी इन्हों भी थोड़ा जहाँ इंटरटेन कर दे। बिल्कुल जी, सो एंटरटेनमेंट खूब होएगा अज की इस पार्टी। सब तो पहला एक बार कैमरा राइट साइड पैन कर दो, कौन आया जी? ਪਾਜੀ ਸੋਰੀ ਮੇਰੇ ਤੋਂ ਅੱਜ ਆ ਨਹੀਂ ਹੋਣਾ ਪਲੀਜ਼। ਮੈਂ ਭਾਅ ਜੀ ਅੱਗੇ ਨੈਕਸਟ ਹੋਰ ਫਿਲਮਾਂ ਵੀ ਕਰ ਰਿਹਾ ਨਾ, ਆਪਣੀ ਫਿਲਮ ਦਾ ਕਾਫੀ ਰੌਲਾ ਪਿਆ ਹੋਇਆ ਅਤੇ ਉਹਦੇ ਚੱਕਰ ਦੇ ਵਿੱਚ ਨਹੀਂ ਨੇੜੇ ਨਹੀਂ ਹੈਗਾ ਮੈਨੂੰ ਲੱਗਣਾ ਟਾਈਮ ਤੋਂ ਥੋੜ੍ਹਾ ਜਿਹਾ, ਅਜੇ ਮੇਰੀਆਂ ਮੀਟਿੰਗਾਂ ਨੇ ਹੋਰ ਭਾਅ ਜੀ ਅਗਲੀਆਂ ਫਿਲਮਾਂ ਵਾਸਤੇ। ਥੈਂਕ ਯੂ ਭਾਅ ਜੀ, ਥੈਂਕ ਯੂ, ਤੁਹਾਡੀਆਂ ਦੁਆਵਾਂ। ਅਤੇ ਮੈਂ ਥੋੜ੍ਹਾ ਜਿਹਾ ਟਾਈਮ ਮੈਨੂੰ ਲੱਗਦਾ ਅਤੇ ਮੈਂ ਕੋਸ਼ਿਸ਼ ਕਰਦਾ ਵੀ ਜੇ ਮੈਂ ਤਾਂ ਪਹੁੰਚਿਆ ਗਿਆ ਤਾਂ ਮੈਂ ਟਰਾਈ ਕਰਦਾ ਭਾਅ ਜੀ, ਮੈਂ ਫੁੱਲ ਟਰਾਈ ਕਰਨਾ, ਮੈਂ ਆਪਣੇ ਵੱਲੋਂ ਪੂਰਾ ਪੂਰੀ ਟਰਾਈ ਕਰ ਰਿਹਾ, ਆਪਣੇ ਵੱਲੋਂ ਮੈਂ ਪੂਰੀ ਟਰਾਈ ਕਰ ਰਿਹਾ ਜੀ। ਓਏ ਜਿੰਨੇ ਹੁਣ ਪੈਰ ਚੱਲਦੇ ਕੱਲ ਤੋਏ ਟਰਾਈ ਕਰਦੇ ਕਰਦੇ ਇੱਥੇ ਪਹੁੰਚ ਗਏ ਭਾਅ ਜੀ। ਕਿੰਨੀਆਂ ਡੇਟਾਂ ਤੁਹਾਡੀਆਂ ਚੱਲਦੀਆਂ ਬੈਕ ਟੂ ਬੈਕ ਡੇਟਾਂ ਚੱਲਦੀਆਂ? ਮੈਂ ਇਹ ਹੁਣ ਵਾਲਾ ਕੰਮ ਇਹਦੇ ਨਾਲ ਵਾਕਈ ਹੁਣ ਵਾਲਾ, ਜਿੰਨਾ ਵਧੀਆ ਵੀਰ ਨੇ ਕੰਮ ਕੀਤਾ ਔਰ ਜਿੰਨੀ ਵਧੀਆ ਨੇਚਰ ਹੈ ਇਹਦੀ ਔਰ ਕੰਮ ਨੂੰ ਇੰਨਾ ਵਧੀਆ ਤਰੀਕੇ ਨਾਲ ਨਿਭਾਉਣ ਵਾਲਾ ਔਰ ਇਹ ਵਾਕਈ ਹੋਊਗਾ ਜਿਹੜੀਆਂ ਗੱਲਾਂ ਇਹ ਕਰਦਾ ਆ ਰਿਹਾ ਸੀ ਇਹ ਬਸ ਥੋੜ੍ਹੀ ਦੇਰ ਤੱਕ ਇਹ ਸੱਚ ਹੋਣ ਵਾਲੀਆਂ ਨੇ। ਇਹ ਪਾਰਟੀ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਸਾਡੇ ਭਰਾ ਜਿਹੜੇ ਪਹਿਲਾਂ ਕਦੇ ਕੈਮਰੇ ਦੇ ਸਾਹਮਣੇ ਨਹੀਂ ਆਏ, ਉਹ ਸਾਰੀਆਂ ਟੀਮਾਂ ਬੈਠੀਆਂ ਉੱਧਰ ਕਿਉਂਕਿ ਜਦੋਂ ਸ਼ੁਰੂ ਹੁੰਦਾ ਸ਼ੂਟ ਤਾਂ 6 ਵਜੇ ਦਾ ਜੇ ਕਾਲ ਟਾਈਮ ਹੁੰਦਾ ਤਾਂ ਉਹ 4-5 ਵਜੇ 3 ਵਜੇ ਪਹੁੰਚਦੇ ਨੇ, ਅਤੇ ਜਦੋਂ ਆਪਣਾ ਪੈਕਅਪ ਹੁੰਦਾ ਜੇ ਰਾਤ ਨੂੰ 2 ਵਜੇ ਹੁੰਦਾ ਤਾਂ 4 ਵਜੇ ਪਹੁੰਚਦੇ ਘਰ। ਉਹਨਾਂ ਲੋਕਾਂ ਲਈ ਹੈ ਜਿਹੜੇ ਸਪੋਟ ਬੋਆਏ ਨੇ ਜਿਹੜੇ ਸਾਡੀ ਸੇਵਾ 'ਚ ਲੱਗੇ ਰਹਿੰਦੇ ਨੇ ਸਾਰੇ, ਔਰ ਸਾਰੀ ਟੀਮ ਨੇ ਇੰਨਾ ਖੁਸ਼ੀ ਖੁਸ਼ੀ ਕੰਮ ਕੀਤਾ ਇਸ ਫਿਲਮ ਦੇ ਵਿੱਚ, ਅਸੀਂ ਇਸ ਕਰਕੇ ਉਹਨਾਂ ਦੇ ਲਈ ਇਹ ਪਾਰਟੀ ਔਰਗਨਾਈਜ਼। ਐਂਡ ਫਿਲਮ ਦਾ ਨਾਮ ਇੱਕ ਵਾਰੀ ਫਿਰ ਤੋਂ ਦੱਸ ਦਿਓ, ਦੱਸਿਆ ਨਹੀਂ ਹਾਲੇ ਤੱਕ। ਮਿੰਦੋ ਤਹਿਸੀਲ ਦਾ, ਬਿਲਕੁਲ ਸਾਰੇ ਪਿੰਡ ਤੋਂ ਆਪਾਂ ਦੋਵੇਂ ਵੱਧ ਪੜ੍ਹੇ ਲਿਖੇ, ਦੱਸ ਮੈਂ ਕੀਤੀਆਂ 12 ਜੂ ਕੀਤੀਆਂ, ਕੁੱਲ ਮਿਲਾ ਕੇ 22 ਹੋ ਗਿਆ ਬਾਈ। ਪੜ੍ਹਿਆ ਲਿਖਿਆ ਬੰਦਾ ਆਪਦੀ ਘਰ ਵਾਲੀ ਵਿਆਹ ਤੋਂ ਪਹਿਲਾਂ ਦੇਖਦਾ, ਮੈਂ ਵੀ ਦੇਖੂੰਗਾ।
ਅਰੇ ਭਾਈ ਤੈਨੇ ਤੋ ਕਿਹਾ ਥਾ ਕੇ ਭਾਬੀ ਕਿਆ ਕਹੇ ਮਾਮਾ ਨੀਤਾ ਮਿਲੇ ਹਾਂ ਕਿਸਕੀ ਤੋ ਆਪਸ ਮੇ ਨਾ ਮਿਲੇ ਸਮਝ ਨਹੀਂ ਆਉਂਦੀ ਕਿਹੜਾ ਨਖਰਾ ਸਲਾਮਾ ਸਭ ਤੋਂ ਬੇਨਤੀ ਟੀਮ ਆ ਬੈਠੀ ਹੈ ਆ ਜਿਹੜੇ ਲੈਟਮੈਨ ਨੇ ਸਾਰੇ ਇਹਨਾਂ ਨਾਲ ਮਨਾਉਂਗਾ ਠਾਕਰ ਸਾਹਿਬ ਤੁਸੀਂ ਸਾਰਿਆਂ ਦੀ ਇੰਟਰੋਡਕਸ਼ਨ ਕਰੋ ਸਰ ਮੈਂ ਠਾਕੁਰ ਹੂੰ ਦੇਵਾ ਲਾਈਟ ਸੇ ਇਹ ਹਮਾਰੇ ਲਾਈਟਮੈਨ ਹੈ ਆਪਣੇ ਸੇਵਕ ਯੂਪੀ ਅਸਿਸਟੈਂਟ ਮੁਹੰਮਦ ਸੰਜੂ ਸਰ ਆਪਣੇ ਰਵੀ ਜੀ ਔਰ ਆਪਣੇ ਦਵਿੰਦਰ ਜੀ ਰਵੀ ਆਪਣਾ ਮੋਂਟੀ ਸੰਦੀਪ ਅਰਜੁਨ ਜੀ ਆਪਣੇ ਸ਼ੰਕਰ ਜੀ ਔਰ ਇਹ ਆਪਣੇ ਲਾਈਟਮੈਨ ਇੱਕ ਗੋਲਾ ਜੀ ਅਰੇ ਵਾਹ ਬਹੁਤ ਅੱਛੀ ਟੀਮ ਸੀ ਸਰ ਸਾਹਿਬ ਹਮੇ ਬਹੁਤ ਅੱਛਾ ਲਗਾ ਕੰਮ ਕਰਕੇ ਸਾਰੇ ਮਿਲ ਲੈਂਦੇ ਲੇਕਿਨ ਬਿਹਾਈਂਡ ਦ ਸੀਨਸ ਵਾਸਤੇ ਜਿਹੜੇ ਪਿੱਛੇ ਰਹਿੰਦੇ ਆ ਉਹਨਾਂ ਵਾਸਤੇ ਸਪੈਸ਼ਲ ਪਾਰਟੀ ਇਹ ਯੂਨੀਕ ਜੀ ਰੱਖੀ ਗਈ ਹੈ ਐਂਡ ਇਟਸ ਬੜਾ ਬਲਾਸਟ ਹੋਣ ਵਾਲਾ ਹੈ ਇੱਕ ਵਾਰੀ ਲਾਈਟ ਡਿਪਾਰਟਮੈਂਟ ਲਈ ਤੁਹਾਡੇ ਸਾਰਿਆਂ ਦੀ ਤਾਲੀਆਂ ਚਾਹੀਦੀਆਂ ਓ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ ਯਾਰ ਆਵੇ ਯਾਰ ਆਵੇ ਯਾਰ ਆਵੇ ਯਾਰ ਆਵੇ ਯਾਰਾ ਯਾਰ ਆਵੇ ਯਾਰਾ ਹੋਏ ਮੈਂ ਝੱਟ ਨੀ ਕਰੀਦਾ ਬੱਲੀਏ ਸਾਡੀ ਗੱਲ ਉੱਤੇ ਫੁੱਲ ਝਾੜ ਦੇ ਜਦੋਂ ਮੈਂ ਇੱਥੇ ਐਂਟਰ ਕੀਤਾ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਸਾਡੇ ਆ ਕ੍ਰਿਊ ਦੇ ਮੈਂਬਰ ਇੱਥੇ ਬੈਠੇ ਨੇ ਸਾਡੀ ਫਿਲਮ ਇੰਡਸਟਰੀ 'ਚ ਕਰੋੜਾਂ ਰੁਪਈਆ ਕਮਾ ਰਹੇ ਹਾਂ ਕਰੋੜਾਂ ਰੁਪਈਆ ਪ੍ਰੋਡਿਊਸਰ ਕਮਾ ਰਹੇ ਨੇ ਪਰ ਕਰਮਜੀਤ ਅਨਮੋਲ ਭਾਜੀ ਦਾ ਜੋ ਆ ਜੈਸਚਰ ਹੈ ਇਹ ਦਿਲ ਲੁੱਟ ਕੇ ਲੈ ਜਾਂਦਾ ਅਸੀਂ ਦੇਖਦੇ ਰਹਿੰਦੇ ਕਿ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਇਹ ਕਿਉਂਕਿ ਸਾਡੀ ਹਮੇਸ਼ਾ ਸੇਵਾ ਦੇ ਵਿੱਚ ਰਹਿੰਦੇ ਆ ਇਹਨਾਂ ਦਾ ਸਭ ਤੋਂ ਵੱਡਾ ਕੰਮ ਹੁੰਦਾ ਹੈ ਸਭ ਤੋਂ ਜ਼ਿਆਦਾ ਮਿਹਨਤ ਹੁੰਦੀ ਹੈ ਕੈਮਰਾ ਡਿਪਾਰਟਮੈਂਟ ਵੀ ਹੋ ਗਿਆ ਲਾਈਟ ਡਿਪਾਰਟਮੈਂਟ ਵੀ ਹੁਣ ਸਾਡੇ ਜਿਹੜੇ ਸਭ ਤੋਂ ਸੇਵਾਦਾਰ ਸਾਡੇ ਹਮੇਸ਼ਾ ਸਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਸੀਗੇ ਸਪੋਟ ਬੋਇਜ਼ ਉਹਨਾਂ ਕੋਲੇ ਲੈ ਕੇ ਸ਼ਰੀਫ ਦਾਦਾ ਦੀ ਟੀਮ ਔਰ ਇਹ ਬੰਦਾ ਸਾਡਾ ਹੈਡ ਸੀਗਾ ਜੀ ਸਪੋਟ ਟੀਮ ਦਾ ਔਰ ਪਹਿਲਾਂ ਕਈ ਫਿਲਮਾਂ ਕੀਤੀਆਂ ਬਾਕੀ ਸਾਡੀਆਂ ਜਿਹੜੀ ਪਹਿਲਾਂ ਲਾਵਾਂ ਫੇਰੇ ਫਿਲਮ ਦੇ ਇਹ ਹੈਡ ਸੀ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਬਹੁਤ ਮਜ਼ਾ ਆਇਆ ਸਰ ਬਹੁਤ ਕੰਮ ਕਰਨੇ ਬਹੁਤ ਅੱਛਾ ਲੱਗਾ ਸਰ ਫੋਟੋ ਬੈਨਰ ਤੇ ਲਾ ਕੇ ਨੀਂਦ ਬਾਹ ਬਣਦੇ ਉਹ ਗੱਲ ਰੋਂਦੇ ਔਖੇ ਜਿੱਤਾਂ ਵਾਲੇ ਰਾਹ ਬਣਦੇ ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆਹ ਬੰਦੇ ਕੋਈ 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 ਲੇਖਾਂ ਨੂੰ ਹਰਾਉਂਦੇ ਹੁੰਦੇ ਆਹ ਬੰਦੇ ਟਾਵੇਂ ਟਾਵੇਂ ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਇਹ ਬੰਦੇ ਬਹੁਤ ਮਿਹਨਤੀ ਨੇ ਸਾਰੇ ਬਹੁਤ ਮਿਹਨਤੀ ਨੇ ਜਿਵੇਂ ਭਾਜੀ ਨੇ ਦੱਸਿਆ ਵੀ ਸਾਤੋਂ 2 ਘੰਟੇ ਪਹਿਲਾਂ ਆਉਂਦੇ ਸੀ 2-3 ਘੰਟੇ ਬਾਅਦ 'ਚ ਜਾਂਦੇ ਸੀ ਇਹਨਾਂ ਵਾਸਤੇ ਵੀ ਕਰੀ ਫਿਰ ਤੋਂ ਜ਼ੋਰਦਾਰ ਲਾ ਲਈਏ ਹੁਣ ਕਿਹੜਾ ਡਿਪਾਰਟਮੈਂਟ ਬੁਲਾ ਰਹੇ ਜੀ ਹੁਣ ਪ੍ਰੋਡਕਸ਼ਨ ਪ੍ਰੋਡਕਸ਼ਨ ਟੀਮ ਜੀ ਆਇਆਂ ਨੂੰ ਜੀ ਆਇਆਂ ਨੂੰ ਜੀ ਆਇਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਇਹ ਆ ਜੀ ਸਾਡੀ ਸਾਰੀ ਪ੍ਰੋਡਕਸ਼ਨ ਟੀਮ ਤੇ ਇਹ ਪ੍ਰੋਡਕਸ਼ਨ ਟੀਮ ਵਿਚਾਰਿਆਂ ਨੇ ਬਹੁਤ ਝਟਕਾਂ ਵੀ ਖਾਧੀਆਂ ਹੋਣਗੀਆਂ ਕਿਤੇ ਪਰ ਕੰਮ ਹਮੇਸ਼ਾ ਵਧੀਆ ਕੀਤਾ ਜਿੰਨਾ ਵੀ ਇਨ ਸ਼ਡਿਊਲ ਸਾਰਾ ਕੰਮ ਨਿਬੜਿਆ ਤਾਂ ਇਹਨਾਂ ਦੀ ਬਦੌਲਤ ਹੈ ਕਿਉਂਕਿ ਮਿਹਨਤੀ ਟੀਮ ਹੈ ਸਾਰੀ ਅਤੇ ਮੈਂ JP ਨੂੰ ਅਤੇ ਕੁਲਵੰਤ ਜੀ ਨੂੰ ਕਹੂੰਗਾ ਕਿ ਸਾਰੀ ਟੀਮ ਨਾਲ ਬੁਲਾਉਣ ਇਹ ਮੇਰੇ JP ਭਾਜੀ ਨਿਤਿਨ ਜੀ ਇਹ ਸ਼ਨੀ ਜੀ ਨੇ ਸਾਡੇ ਵਿੱਕੀ ਭਾਰਦਵਾਜ ਜੀ ਨੇ ਜੀ ਗੁਰਸੇਵ ਜੀ ਸਕਰ ਸੈਟ ਦਾ ਦੇਖਦੇ ਜਨ ਸੈਟ ਬੈਂਕੀਆਂ ਗਣੇਸ਼ ਜੀ ਹੋ ਕਹਿੰਦੇ 28 ਜੂਨ ਆ ਗਈ ਸੋਹਣਿਆ ਤੇ 29 ਨੂੰ ਕਮੇਟੀ ਤਾਰਨੀ ਹੋ ਕਹਿੰਦੇ 28 ਜੂਨ ਆ ਗਈ ਸੋਹਣਿਆ ਤੇ 29 ਨੂੰ ਕਮੇਟੀ ਤਾਰਨੀ ਹੋ ਮੈਂ ਕਿਹਾ ਤਰਦੇ ਰੂ ਬਿੱਲੋ ਰਾਣੀਏ ਪਹਿਲਾਂ ਵੇਖਣੀ ਤਹਿਸੀਲਦਾਰਨੀ ਉਹ ਮੈਂ ਕਿਹਾ ਤਰਦੀ ਰੂ ਬਿੱਲੋ ਰਾਣੀਏ ਪਹਿਲਾਂ ਦੇਖਣੀ ਤਹਿਸੀਲਦਾਰਨੀ 28 ਜੂਨ ਨੂੰ ਆ ਰਹੀ ਸਾਡੀ ਮੂਵੀ ਮਿੰਦੋ ਆਪ ਸ਼ੋਲੋਂ ਕੀ ਲਪਕ ਹੈ ਤੋ ਭੜਕਤੇ ਰਹੀਏ
आप शोलों की लपक हैं तो भड़कते रहिए, मैं तो एहसास हूँ, सीने में उतर जाऊंगा। कहते होंगे भी जे कोई बंदा काम कर रहा, एक बंदा मेहनत कर रहा, ਉਹਨੂੰ ਕੋਈ ਬੰਦਾ ਆ ਕੇ ਸ਼ਾਬਾਸ਼ ਦੇ ਦੇਵੇ ਨਾ ਸ਼ਾਮ ਨੂੰ, ਉਹਦਾ ਸਾਰਾ ਥਕੇਵਾ ਦੂਰ ਹੋ ਜਾਂਦਾ ਤੇ ਸਾਡਾ ਸਾਨੂੰ ਅਸੀਂ ਨਾ ਅਸੀਂ ਅੱਕੇ ਆ ਨਾ ਅਸੀਂ ਥੱਕੇ ਆ ਸਾਰੇ ਸ਼ੂਟ ਦੇ ਵਿੱਚ। ਉਹ ਕੀ ਸੀ ਕਿ ਇਧਰੋਂ ਪੋਜ਼ਿਟਿਵ એનર્ਜੀ ਸਾਨੂੰ ਹਮੇਸ਼ਾ ਤੋਂ ਮਿਲਦੀ ਰਹੀ ਹੈ। ਮੈਂ ਪੰਜਾਬੀ ਸਰੋਤਿਆਂ ਤੋਂ ਮਾਫੀ ਮੰਗੂੰਗਾ, ਜਦੋਂ ਮੈਂ ਫਿਲਮਾਂ 'ਚ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਪਹਿਲਾਂ ਅਸੀਂ ਹਿੰਦੀ ਗਾਣੇ ਵੱਧ ਸੁਣਦੇ ਹੁੰਦੇ ਸੀ, ਜਿਹੜੇ ਜਵਾਨੀ ਵੇਲੇ ਦੀਆਂ ਸੁਣੀਆਂ ਗੱਲਾਂ ਨੇ ਉਹ ਯਾਦ ਰਹਿ ਜਾਂਦੇ ਨੇ, ਤਾਂ ਹੁਣ ਰੋਜ਼ ਗਾਣੇ ਸੁਣਦੇ ਹਾਂ ਪੰਜਾਬੀ ਦੀ ਕੰਮ ਕਰਨਾ ਉੱਥੇ ਵੀ, ਪਰ ਮੇਰੇ ਗਾਣੇ ਹੁਣ ਨਹੀਂ ਯਾਦ ਰਹਿੰਦੇ। ਜਵਾਨੀ ਵੇਲੇ ਦਾ ਗਾਣਾ ਮੇਰੇ ਯਾਦ ਹੈ, ਕੋਈ ਸੁਣਾ ਅਰੇ ਹਿੰਦੀ ਦਾ। ਉਹ ਫਿਰਕੀ ਵਾਲੀ ਤੂੰ ਕੱਲ ਫਿਰ ਆਨਾ, ਨਹੀਂ ਫਿਰ ਜਾਣਾ, ਤੂੰ ਆਪਣੀ ਜ਼ੁਬਾਨ ਸੇ ਤੇਰੇ ਨੈਣਾ ਹੈ ਜ਼ਰਾ ਬੇਈਮਾਨ ਸੇ। ਉਹ ਫਿਰਕੀ ਵਾਲੀ ਤੂੰ ਕੱਲ ਫਿਰ ਆਨਾ, ਨਹੀਂ ਫਿਰ ਜਾਣਾ, ਤੂੰ ਆਪਣੀ ਜ਼ੁਬਾਨ ਸੇ ਤੇਰੇ ਨੈਣਾ ਹੈ ਜ਼ਰਾ ਬੇਈਮਾਨ ਸੇ। ਸੋਚਾ ਤਾਂ ਮੈਨੇ ਇੱਕ ਰੋਜ਼ ਗੋਰੀ ਹੱਸੀ ਕੇ, ਸੋਚਾ ਤਾਂ ਮੈਨੇ ਇੱਕ ਰੋਜ਼ ਗੋਰੀ ਹੱਸੀ ਕੇ, ਬੋਲੇਗੀ ਤੂੰ ਨਾ ਬੋਲੀ ਮੇਰੀ ਮੁਹੱਬਤ ਭਰੀ ਬਾਤੇ ਸੁਣ ਸੁਣ ਕੇ, ਡੋਲੇਗੀ ਤੂੰ ਨਾ ਡੋਲੀ ਉਹ ਸਪਨੋ ਮੇ, ਉਹ ਸਪਨੋ ਮੇ ਆਨੇ ਵਾਲੀ ਰੁਕ ਜਾ ਜਾਣੇ ਵਾਲੀ, ਕੀਆ ਤੂਨੇ ਮੇਰਾ ਦਿਲ ਚੋਰੀ, ਯੇ ਪੂਛ ਲੇ ਗੋਰੀ ਜ਼ਮੀਂ ਆਸਮਾਨ ਸੇ ਕਿ ਤੇਰੇ ਨੈਣਾ ਹੈ ਜ਼ਰਾ ਬੇਈਮਾਨ ਸੇ। ਵਾਕਈ ਇਹੋ ਜਿਹੀ ਪਾਰਟੀ ਕਦੀ ਨਹੀਂ ਲੋਕਾਂ ਨੂੰ ਦੇਖਣ ਨੂੰ ਮਿਲੀ ਹੋਏਗੀ। ਐਂਡ ਸੋਹੀ ਸਾਹਿਬ ਕਿਆ ਬਾਤ ਹੈ, ਕਿਆ ਟੈਲੈਂਟ ਹੋ ਸਰ। ਭਾਜੀ ਅਗਲੀ ਫਿਲਮ ਚ ਗਾਣਾ ਗਾਣਾ ਭਾਜੀ ਦਾ ਵੀ ਹੋਊਗਾ, ਔਰ ਤੁਸੀਂ ਗਾਣਾ ਗਾਣਾ ਇਹਨਾਂ ਵਾਸਤੇ, ਇਹਨਾਂ ਦੇ ਕੈਰੇਕਟਰ ਲਈ। ਆ ਗਿਆ ਆ ਗਿਆ ਆ ਗਿਆ ਆ ਗਿਆ। ਉਹ ਤੇ ਗਾਇਆ ਨਹੀਂ, ਮੈਂ ਲਿਖੀ ਫਿਰਨਾ। ਅੱਛਾ, ਅਰੇ ਸ਼ਾਇਦ ਕਦੇ ਗਾ। ਕਿਆ ਬਾਤ ਹੈ, ਨਹੀਂ ਗਾਵਾਂਗੇ ਫਿਰ ਪੱਕਾ। ਨਾ ਤੂੰ ਖੇਡ ਖੇਡ ਹੱਸ, ਇਹ ਮਾੜਾ ਹੁੰਦਾ ਝੱਸ, ਕੋਈ ਮੁੰਡਾ ਚਾਉ ਫਸ, ਕੀ ਤੂੰ ਪੀਤੀ ਖਸ ਖਸ, ਉਹ ਬਸ ਉਹ ਬਸ ਉਹ ਬਸ। ਹਾਂਜੀ ਹਾਂਜੀ ਹਾਂਜੀ, ਰੈਪ ਪਾ ਕੇ ਕਜਲੇ ਦੀ ਧਾਰ, ਨੈਣ ਕੀਤੇ ਤਲਵਾਰ, ਜਾਣ ਨਾ ਦੁਖਾਂ ਵੀ ਮਾਰ, ਐਸੇ ਮਾਰ ਦੀ ਨਿਸ਼ਾਨੇ ਕਸ ਕਸ, ਉਹ ਬਸ ਉਹ ਬਸ ਉਹ ਬਸ। ਕਿਆ ਬਾਤ ਹੈ, ਥੈਂਕ ਯੂ ਸੋ ਮਚ ਭਾਜੀ। ਇਹ ਸੱਚੀ ਮਿੱਚੀ ਭੰਗੜੇ ਦੇ ਕੋਚ ਨੇ ਸਾਡੇ ਭਰਾ ਵੱਡੇ, ਔਰ ਸਿੰਗਰ ਨੇ ਜੱਸੀ ਲੌਂਗੋਵਾਲੀਆ, ਔਰ ਇਹ ਇਸ ਫਿਲਮ ਦੇ ਵਿੱਚ ਡੈਬਿਊ ਕਰ ਰਹੇ ਨੇ। ਅਰੇ ਓ ਮੁੰਡਿਆ ਸੰਧੂਰੀ ਪੱਗ ਵਾਲਿਆ, ਪੀਂਗ ਨੂੰ ਹੁਲਾਰਾ ਦੇ ਕੇ ਜਾਈਵੇ, ਕਿਸੇ ਸੋਹਣੀ ਮਾਂ ਨੇ ਦੁੱਧਾਂ ਨਾਲ ਪਾਲਿਆ, ਉੱਚੇ ਅੰਬਰਾਂ ਨੂੰ ਹਿੱਕੜੀ ਲਵਾਈਵੇ। ਓ ਮੁੰਡਿਆ ਸੰਧੂਰੀ ਪੱਗ ਵਾਲਿਆ, ਪੀਂਗ ਨੂੰ ਹੁਲਾਰਾ ਦੇ ਕੇ ਜਾਈਵੇ, ਉਹ ਵੇਖਦਿਆਂ ਤੈਨੂੰ ਮੇਰੀ ਛਾਤੀ ਚ ਧੜਕੀ ਉੱਠੇ, ਰੱਬ ਦੀ ਸਦੋਂ ਮੈਂ ਪਾਸੇ ਦਿਲ ਵੇ, ਰੱਬ ਦੀ ਸਦੋਂ ਮੈਂ ਪਾਸੇ ਦਿਲ ਵੇ, ਉਹ ਜਿੰਦ ਵੇਚ ਕੇ ਵੀ ਤੇਰਾ ਪਿਆਰ ਮੈਂ ਖਰੀਦ ਲਾਂ, ਜੇ ਹੱਟੀ ਉੱਤੇ ਜਾਵੇ ਕਿਤੇ ਮਿਲ ਵੇ, ਹੱਟੀ ਉੱਤੇ ਜਾਵੇ ਕਿਤੇ ਮਿਲ ਵੇ। ਓ ਮੈਨੂੰ ਤਾਂ ਤੂੰ ਆਪਣੀ ਬਣਾ ਲਿਆ, ਤੂੰ ਵੀ ਕੁਝ ਬੋਲ ਕੇ ਸੁਣਾਈ ਵੇ, ਮੁੰਡੇ ਆ ਸੰਧੂਰ ਹੀ ਪੱਗ ਵਾਲਿਆ, ਪੀਂਗ ਨੂੰ ਹਿਲਾਰਾ ਦੇ ਕੇ ਜਾਈ ਵੇ, ਓ ਚੋਪਰਾ ਸੰਧੂਰ ਹੀ ਪੱਗ ਵਾਲਿਆ, ਹਿਲਾਰਾ ਦੇ ਕੇ ਜਾਈ ਵੇ। ਥੈਂਕ ਯੂ, ਮਿਹਰਬਾਨੀ। ਔਰ ਸਾਡੇ ਕਈ ਕਲਾਕਾਰਾਂ ਨੇ ਇਸ ਫਿਲਮ ਦੇ ਵਿੱਚ ਡੈਬਿਊ ਕੀਤਾ, ਮੇਰਾ ਵੀਰ ਹਰਭਜਨ ਸ਼ੇਰਾ, ਤੇਰੀ ਯਾਦ ਚੰਦਰੀਏ ਆਈ ਨਹੀਂ ਕਹਿੰਦੇ ਨੇ ਨੈਣਾ, ਇਹਨਾਂ ਨੇ ਵੀ ਇਸ ਫਿਲਮ ਦੇ ਵਿੱਚ ਡੈਬਿਊ ਕੀਤਾ। ਔਰ ਹਰਭਜਨ ਸ਼ੇਰਾ ਅਤੇ ਆਪਣਾ ਕਰਮਰਾਜ, ਪ੍ਰਗਟ ਸਮਰਾਓ, ਸੰਜੂ ਸਲਾਂਕੀ ਜੀ, ਸਾਰੇ ਆਹ ਮੇਰੇ ਪਿੰਡ ਤੋਂ ਪੁਰਾਣੇ ਐਕਟਰ ਨੇ ਜੀ, ਇਹਨਾਂ ਨੂੰ ਪਤਾ ਲੱਗਿਆ ਵੀ ਮੇਰਾ ਪਿੰਡ ਵੀ ਉਹੀ ਹੈ, ਤਾਂ ਇਹ ਵੀ ਆਏ ਅਤੇ ਇਹ ਵੀ ਇਸ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ। ਪਹਿਲਾਂ ਸ਼ੇਰਾ ਜੀ। ਕਹਿੰਦੇ ਨੇ ਨੈਣਾ ਤੇਰੇ ਕੋਲ ਰਹਿਣਾ, ਕਹਿੰਦੇ ਨੇ ਨੈਣਾ ਮੇਰੇ ਦਿਲ ਦਾ, ਮੇਰੇ ਦਿਲ ਦਾ ਦਿਲਦਾਰ ਤੂੰ ਏ।
ਕੋਲ ਰਹਿਣਾ ਕਹਿੰਦੇ ਨੇ ਨੈਣ ਆਓ ਦੇਖੀ ਪਛਤਾਉਣਾ ਪੈ ਜੇ ਨਾ ਹੋਲੀਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ